ਮੈਰੀਲੈਂਡ ਸਟੇਟ ਪੁਲਿਸ ਲਿਓਨਾਰਡ ਟਾਊਨ ਦੇ ਵਿੱਚ ਇੱਕ ਪੁਲਿਸ ਅਧਿਕਾਰੀ ਦੀ ਗੋਲੀਬਾਰੀ ਵਿੱਚ ਸ਼ਾਮਿਲ ਹੋਣ ਦੀ ਜਾਂਚ ਕੀਤੀ ਜਾ ਰਹੀ ਹੈ, ਜਿਸ ਵਿੱਚ ਇੱਕ 16 ਸਾਲਾ ਬੱਚੇ ਦੀ ਮੌਤ ਹੋ ਗਈ। ਇਸ ਗੋਲੀਬਾਰੀ ਦੇ ਮਾਮਲੇ ਵਿੱਚ ਪੁਲਿਸ ਨੇ ਜਾਣਕਾਰੀ ਦਿੱਤੀ ਹੈ ਕਿ ਪੁਲਿਸ ਨੂੰ 2 ਵੱਖ-ਵੱਖ 911 ਕਾਲਸ ਪ੍ਰਾਪਤ ਹੋਈਆਂ, ਜਿਸ ਵਿੱਚ ਇੱਕ ਵਿਅਕਤੀ ਕੋਲ ਬੰਦੂਕ ਹੋਣ ਦੇ ਸ਼ੱਕ ਬਾਰੇ ਦੱਸਿਆ ਗਿਆ ਸੀ। ਇਸ ਉਪਰੰਤ ਕਾਰਵਾਈ ਕਰਦਿਆਂ ਮੈਰੀਲੈਂਡ ਸਟੇਟ ਪੁਲਿਸ ਦੇ ਅਧਿਕਾਰੀ ਘਟਨਾ ਸਥਾਨ ਤੇ ਪਹੁੰਚੇ ਅਤੇ ਉਸਨੇ ਇੱਕ ਲੜਕੇ ਦਾ ਸਾਹਮਣਾ ਕੀਤਾ, ਜਿਸ ਦੀ ਪਛਾਣ ਪਾਈਟਨ ਹੈਮ ਦੇ ਵਜੋਂ ਹੋਈ ਹੈ। ਪੁਲਿਸ ਨੇ ਦੱਸਿਆ ਕਿ ਉਸ ਲੜਕੇ ਕੋਲ ਬੰਦੂਕ ਵਰਗੀ ਚੀਜ਼ ਅਤੇ ਚਾਕੂ ਦਿਖਾਈ ਦੇ ਰਿਹਾ ਸੀ। ਪੁਲਿਸ ਨੇ ਬਿਆਨ ਦੇ ਅਨੁਸਾਰ ਇੱਕ ਗਵਾਹ ਨੇ ਜਾਂਚਕਰਤਾਵਾਂ ਨੂੰ ਦੱਸਿਆ ਕਿ ਉਹਨਾਂ ਨੇ ਹੈਮ ਨੂੰ ਗੋਲੀਬਾਰੀ ਦਾ ਰੁਖ ਅਪਣਾਉਂਦਿਆਂ ਵੇਖਿਆ ਅਤੇ ਆਪਣੇ ਬੰਦੂਕ ਅਧਿਕਾਰੀ ਵੱਲ ਤਾਣੀ, ਜਿਸ ਦੇ ਜਵਾਬ ਵਿੱਚ ਪੁਲਿਸ ਅਧਿਕਾਰੀ ਨੇ ਹੈਮ ਉੱਤੇ ਗੋਲੀਬਾਰੀ ਕੀਤੀ ਅਤੇ ਉਸ ਨੂੰ ਜ਼ਖਮੀ ਕਰ ਦਿੱਤਾ। ਗੋਲੀ ਲੱਗਣ ਉਪਰੰਤ ਹੈਮ ਨੂੰ ਮੈਟਸਟਰ ਸੇਂਟ ਮੈਰੀ ਹਸਪੀਟਲ ਲਿਜਾਇਆ ਗਿਆ, ਜਿੱਥੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ। ਜਲਦ ਹੀ ਉਸ ਦਾ ਪੋਸਟਮਾਰਟਮ ਕਰਵਾਇਆ ਜਾਵੇਗਾ। ਪੁਲਿਸ ਵਿਭਾਗ ਅਨੁਸਾਰ ਗੋਲੀਬਾਰੀ ਤੋਂ ਬਾਅਦ ਘਟਨਾ ਸਥਾਨ ਤੇ ਇੱਕ ਚਾਕੂ ਬਰਾਮਦ ਹੋਇਆ ਅਤੇ ਹੈਮ ਦੀ ਬੰਦੂਕ ਇੱਕ 에ਅਰ ਸੌਫਟ ਬੰਦੂਕ ਨਿਕਲੀ, ਜੋ ਕਿ ਅਸਲ ਹੈਂਡਗਨ ਦੀ ਤਰ੍ਹਾਂ ਦਿਸਦੀ ਹੈ। ਮੈਰੀਲੈਂਡ ਸਟੇਟ ਪੁਲਿਸ ਦੀ ਹੋਮਿਸਾਈਡ ਯੂਨਿਟ ਹੁਣ ਇਸ ਦੀ ਅਪਰਾਧਿਕ ਜਾਂਚ ਕਰ ਰਹੀ ਹੈ। Received at the Maryland State Police Leonardtown Barrack. The first call was from a male who gave a phone number instead of an address. He reported to the dispatcher that there was a guy acting suspicious who thinks has a gun. The dispatcher asked for his location, but the caller disconnected. 2 minutes later, a second 911 call was received from a male who gives a street address in the 23,000 block of Hollywood Road, just down the street from the barracks. The caller said a guy was acting suspicious and he thinks he has a gun. He hangs up and does not give a name. The preliminary investigation indicates that within minutes, a uniformed Maryland State trooper arrived at the location and confronted a male in the driveway. The male was armed with a gun and a knife. We have interviewed a witness who said they saw the individual in the driveway in what the witness described as a shooting stance, pointing a gun at the trooper. The trooper fired at the male, wounding him. A second witness has told investigators that after the trooper fired the first time, they saw the male pull out a knife and try to get up. The trooper ordered him to drop the knife before he fired again. The trooper reported the shooting and called for emergency medical services. Aid was rendered to the male by troopers and sheriff's deputies until EMS arrived. The male was transported to MedStar St. Mary's Hospital, where he was pronounced deceased. The male has been identified as Peyton Ham, 16 years old, of Leonardtown. A gun was recovered at the scene. It has been determined to be an airsoft gun that is a close representation of an actual handgun. A knife was also recovered at the scene. The trooper involved was not injured. He has been a member of the Maryland State Police for 2 years and 7 months. He has been placed on administrative leave pending the ongoing investigation. ਮਿਸਰ ਦੀ ਸੁਏਜ਼ ਨਹਿਰ ਵਿੱਚ 6 ਦਿਨ ਤੱਕ ਫਸੇ ਮਾਲਵਾਹਕ ਯਾਨੀ ਕਿ ਕਾਰਗੋ ਸਮੁੰਦਰੀ ਜਹਾਜ਼ ਐਵਰਗ੍ਰੀਨ ਤੇ ਸਥਾਨਕ ਪ੍ਰਸ਼ਾਸਨ ਨੇ 900 ਮਿਲੀਅਨ ਦਾ ਜੁਰਮਾਨਾ ਲਗਾਇਆ। ਇਸ ਜਹਾਜ਼ ਦੇ 23 ਮਾਰਚ ਤੋਂ 29 ਮਾਰਚ ਤੱਕ ਨਹਿਰ ਵਿੱਚ ਫਸੇ ਰਹਿਣ ਕਾਰਨ ਰਸਤਾ ਜਾਮ ਹੋ ਗਿਆ ਸੀ। ਇਸ ਨਾਲ ਲਗਭਗ 150 ਹੋਰ ਸਮੁੰਦਰੀ ਜਹਾਜ਼ਾਂ ਦੀ ਆਵਾਜਾਈ ਰੁਕ ਗਈ। ਇਸ ਨਾਲ ਸਿਰਫ ਆਵਾਜਾਈ ਫੀਸ ਵਜੋਂ ਸੁਏਜ਼ ਨਹਿਰ ਪ੍ਰਸ਼ਾਸਨ ਨੂੰ $95 ਮਿਲੀਅਨ ਤੋਂ ਵੱਧ ਦਾ ਨੁਕਸਾਨ ਹੋਇਆ। ਹੁਣ ਸਰਕਾਰ ਨੇ ਜਹਾਜ਼ ਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ। ਮਿਸਰ ਸਰਕਾਰ ਨੇ ਇਹ ਕਦਮ ਸੁਏਜ਼ ਨਹਿਰ ਅਥਾਰਟੀ ਦੀ ਅਪੀਲ ਤੇ ਇਸਲਾਮੀਆ ਸ਼ਹਿਰ ਦੀ ਅਦਾਲਤ ਵੱਲੋਂ ਜਾਰੀ ਕੀਤੇ ਗਏ ਆਦੇਸ਼ ਤੋਂ ਬਾਅਦ ਚੁੱਕਿਆ। ਸੁਏਜ਼ ਨਹਿਰ ਅਥਾਰਟੀ ਨੇ ਦੁਨੀਆ ਦੇ ਸਭ ਤੋਂ ਮਹੱਤਵਪੂਰਨ ਸਮੁੰਦਰੀ ਰਸਤੇ ਨੂੰ ਹੋਏ ਨੁਕਸਾਨ ਅਤੇ ਕਾਰੋਬਾਰੀ ਘਾਟੇ ਦੀ ਭਰਪਾਈ ਲਈ ਲਗਭਗ $1 ਅਰਬ ਦੇ ਮੁਆਵਜ਼ੇ ਦੀ ਮੰਗ ਕੀਤੀ ਹੈ। ਮੁਆਵਜ਼ੇ ਦੀ ਮੰਗ ਦੇ ਨਾਲ ਸਮੁੰਦਰੀ ਜਹਾਜ਼ ਨੂੰ ਜ਼ਬਤ ਕਰ ਲਏ ਜਾਣ ਦੇ ਜਾਪਾਨੀ ਮਾਲਕ ਉੱਤੇ ਮਿਸਰ ਦੇ ਅਧਿਕਾਰੀਆਂ ਨਾਲ ਗੱਲਬਾਤ ਰਾਹੀਂ ਮਸਲਾ ਹੱਲ ਕਰਨ ਦਾ ਦਬਾਅ ਵੱਧ ਗਿਆ। ਜਹਾਜ਼ ਕਿਉਂ ਨਹਿਰ ਵਿੱਚ ਫਸਿਆ, ਇਸ ਦੀ ਜਾਂਚ ਰਿਪੋਰਟ 15 ਅਪ੍ਰੈਲ ਨੂੰ ਜਾਰੀ ਕੀਤੇ ਜਾਣ ਦੀ ਉਮੀਦ ਹੈ। ਬਿਆਨ ਅਨੁਸਾਰ ਮੁਆਵਜ਼ੇ ਲਈ ਜਿੰਨਾ ਵੱਡਾ ਵਾਅਦਾ ਕੀਤਾ ਗਿਆ ਉਸ ਦਾ ਕੋਈ ਆਧਾਰ ਨਹੀਂ ਹੈ, ਪਰ ਕੰਟੇਨਰਸ਼ਿਪ ਦੇ ਮਾਲਕ ਕੰਪਨੀ ਅਤੇ ਉਹਨਾਂ ਦੀ ਬੀਮਾ ਕੰਪਨੀਆਂ ਸੁਏਜ਼ ਨਹਿਰ ਪ੍ਰਸ਼ਾਸਨ ਦੇ ਨਾਲ ਗੱਲਬਾਤ ਕਰ ਰਹੀਆਂ ਨੇ। ਆਸਟ੍ਰੇਲੀਆ ਦੀ ਅਦਾਲਤ ਨੇ ਭਾਰਤੀ ਮੂਲ ਦੇ ਟਰੱਕ ਡਰਾਈਵਰ ਮਹਿੰਦਰ ਸਿੰਘ ਨੂੰ 22 ਸਾਲ ਕੈਦ ਦੀ ਸਜ਼ਾ ਸੁਣਾਈ ਹੈ। ਵਿਕਟੋਰੀਆ ਦੀ ਸੁਪਰੀਮ ਕੋਰਟ ਵਿੱਚ ਦੋਸ਼ੀ ਪਾਏ ਜਾਣ ਤੋਂ ਬਾਅਦ ਸਜ਼ਾ ਸੁਣਾਈ ਗਈ। ਅਦਾਲਤ ਵੱਲੋਂ ਫੈਸਲਾ ਸੁਣਾਉਂਦੇ ਹੋਏ ਜਸਟਿਸ ਪੌਲ ਕੋਗਲਨ ਨੇ ਹਾਦਸੇ ਲਈ ਦੁੱਖ ਜ਼ਾਹਿਰ ਕੀਤਾ ਅਤੇ ਵੀਡੀਓ ਫੁਟੇਜ ਨੂੰ ਦਿਲ ਕੰਬਾਊ ਦੱਸਿਆ
ਕਿ ਭਾਰਤੀ ਮੂਲ ਦੇ 48 ਸਾਲਾ ਟਰੱਕ ਡਰਾਈਵਰ ਨੇ ਨਸ਼ੇ ਦੀ ਹਾਲਤ ਵਿੱਚ 4 ਪੁਲਿਸ ਅਧਿਕਾਰੀਆਂ ਨੂੰ ਦਰੜ ਦਿੱਤਾ ਸੀ। ਇਹ ਘਟਨਾ ਪਿਛਲੇ ਸਾਲ ਦੀ ਸੀ ਜਦੋਂ ਮੈਲਬਰਨ ਦੇ ਈਸਟਰਨ ਫਰੀਵੇ ਤੇ ਇਹ ਦਰਦਨਾਕ ਹਾਦਸਾ ਵਾਪਰਿਆ ਸੀ। ਡਰਾਈਵਰ ਨਸ਼ੇ ਦੀ ਹਾਲਤ ਵਿੱਚ ਸੀ ਅਤੇ ਉਸ ਨੂੰ ਨੀਂਦ ਆ ਰਹੀ ਸੀ। ਉਸਨੇ ਆਪਣਾ ਟਰੱਕ ਪੁਲਿਸ ਅਧਿਕਾਰੀਆਂ ਉੱਤੇ ਚੜ੍ਹਾ ਦਿੱਤਾ ਸੀ। No amount of punishment can replace the loss of our loved ones and the missing place at our tables that will be felt by us for the rest of our lives. The members of ours, our colleagues, our mates died protecting the community from these very things that ultimately took their lives. Right now in Victoria, there are police people undertaking the same duties that happened on April the 22nd on the Eastern Freeway, and that's not lost on us as leaders about our responsibility to keep our people safe. ਰੂਸੀ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਨੇ ਕੋਰੋਨਾ ਵੈਕਸੀਨ ਦੀ ਦੂਜੀ ਖੁਰਾਕ ਬੁੱਧਵਾਰ ਨੂੰ ਲੈ ਲਈ। ਰੂਸ ਦੀ ਸੰਸਦ ਕਮੇਟੀ ਸਪੁਤਨਿਕ ਨੇ ਇਹ ਜਾਣਕਾਰੀ ਦਿੱਤੀ ਹੈ। ਪੁਤਿਨ ਨੇ ਵੈਕਸੀਨ ਦੀ ਦੂਜੀ ਖੁਰਾਕ ਲੈਣ ਤੋਂ ਬਾਅਦ ਕਿਹਾ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਮੈਂ ਇਸ ਆਡੀਟੋਰੀਅਮ ਦੇ ਵਿੱਚ ਆਉਣ ਤੋਂ ਪਹਿਲਾਂ ਵੈਕਸੀਨ ਦੀ ਦੂਜੀ ਖੁਰਾਕ ਲਈ ਹੈ। ਮੈਨੂੰ ਉਮੀਦ ਹੈ ਕਿ ਸਭ ਕੁਝ ਠੀਕ ਰਹੇਗਾ। ਮੈਂ ਇਸ ਬਾਰੇ ਭਰੋਸਾ ਪ੍ਰਗਟ ਕਰਦਾ। ਤਾਂ ਦੱਸ ਦਈਏ ਕਿ ਵਲਾਦੀਮੀਰ ਪੁਤਿਨ ਨੇ 23 ਮਾਰਚ ਨੂੰ ਕੋਰੋਨਾ ਵੈਕਸੀਨ ਦੀ ਪਹਿਲੀ ਖੁਰਾਕ ਲਈ ਸੀ। ਇਸ ਦੌਰਾਨ ਵੀ ਨਾ ਤਾਂ ਉਹਨਾਂ ਨੇ ਕੋਈ ਵੀਡੀਓ ਜਾਰੀ ਕੀਤੀ ਤੇ ਨਾ ਹੀ ਕੋਈ ਤਸਵੀਰ। ਸਰਕਾਰ ਨੇ ਸਿਰਫ ਬਿਆਨ ਜਾਰੀ ਕਰਕੇ ਇਸ ਦੀ ਜਾਣਕਾਰੀ ਦਿੱਤੀ। ਪੁਤਿਨ ਨੇ ਜਿਹੜੀ ਵੈਕਸੀਨ ਲਗਵਾਈ ਹੈ ਇਸ ਬਾਰੇ ਹਾਲੇ ਤੱਕ ਕੋਈ ਜਾਣਕਾਰੀ ਨਹੀਂ ਮਿਲੀ ਹੈ। ਉਸ ਬਾਰੇ ਦਮਿਤਰੀ ਪੇਸਕੋਵ ਨੇ ਕਿਹਾ ਕਿ ਵੈਕਸੀਨ ਲਗਾਏ ਜਾਣ ਤੋਂ ਬਾਅਦ ਰਾਸ਼ਟਰਪਤੀ ਚੰਗਾ ਮਹਿਸੂਸ ਕਰ ਰਹੇ ਨੇ। ਟੀਕਾਕਰਨ ਤੋਂ ਬਾਅਦ ਉਹਨਾਂ ਨੇ ਪੂਰਾ ਦਿਨ ਕੰਮ ਵੀ ਕੀਤਾ। ਪੇਸਕੋਵ ਨੇ ਪਹਿਲਾਂ ਹੀ ਸਾਫ਼ ਕਰ ਦਿੱਤਾ ਕਿ ਰਾਸ਼ਟਰਪਤੀ ਦੇ ਟੀਕਾਕਰਨ ਦੀ ਕੋਈ ਤਸਵੀਰ ਜਾਂ ਵੀਡੀਓ ਜਾਰੀ ਨਹੀਂ ਕੀਤੀ ਜਾਵੇਗੀ ਕਿਉਂਕਿ ਉਹਨਾਂ ਨੂੰ ਇਹ ਪਸੰਦ ਨਹੀਂ ਹੈ। ਪੱਤਰਕਾਰਾਂ ਦੇ ਸਵਾਲਾਂ ਦੇ ਜਵਾਬ ਵਿੱਚ ਉਹਨਾਂ ਨੇ ਕਿਹਾ ਸੀ ਕਿ ਜਿੱਥੋਂ ਤੱਕ ਕੈਮਰੇ ਦੇ ਸਾਹਮਣੇ ਟੀਕਾ ਲਗਵਾਉਣ ਦੀ ਗੱਲ ਹੈ ਤਾਂ ਰਾਸ਼ਟਰਪਤੀ ਨੇ ਕਦੇ ਇਸ ਦਾ ਸਮਰਥਨ ਨਹੀਂ ਕੀਤਾ। ਤੇ ਉਧਰ ਸਕਾਟਲੈਂਡ ਦੀ ਸਰਕਾਰ ਕੋਰੋਨਾ ਵਾਇਰਸ ਤਾਲਾਬੰਦੀ ਦੀਆਂ ਪਾਬੰਦੀਆਂ ਵਿੱਚ ਪੜਾਅਵਾਰ ਢਿੱਲ ਦੇ ਰਹੀ ਹੈ। ਇਸੇ ਢਿੱਲ ਦੀ ਲੜੀ ਦੇ ਤਹਿਤ ਨਿਕੋਲਾ ਸਟਰਜਨ ਦੇ ਅਨੁਸਾਰ ਸਰਕਾਰ 2 ਹਫ਼ਤਿਆਂ ਦੇ ਅੰਦਰ ਇੰਗਲੈਂਡ ਅਤੇ ਵੇਲਜ਼ ਲਈ ਯਾਤਰਾ ਪਾਬੰਦੀਆਂ ਹਟਾਉਣ ਦੀ ਇੱਛਾ ਰੱਖਦੀ ਹੈ। ਫਰਸਟ ਮਿਨਿਸਟਰ ਨੇ ਕਿਹਾ ਕਿ ਉਹ 26 ਅਪ੍ਰੈਲ ਨੂੰ ਯਾਤਰਾ ਤੇ ਲੱਗੀ ਰੋਕ ਨੂੰ ਹਟਾਏ ਜਾਣ ਦਾ ਇਰਾਦਾ ਰੱਖਦੀ ਹੈ। ਯਾਤਰਾ ਸੰਬੰਧੀ ਇਹ ਪਾਬੰਦੀਆਂ ਸਕਾਟਲੈਂਡ ਦੇ ਅੰਦਰ ਅਤੇ ਯੂਕੇ ਦੇ ਹੋਰ ਹਿੱਸਿਆਂ ਵਿੱਚ ਕੋਵਿਡ ਦੇ ਫੈਲਾਅ ਨੂੰ ਘੱਟ ਕਰਨ ਲਈ ਮੌਜੂਦਾ ਰਣਨੀਤੀ ਦਾ ਇੱਕ ਪ੍ਰਮੁੱਖ ਹਿੱਸਾ ਹੈ। ਇਸ ਸੰਬੰਧੀ ਸਟਰਜਨ ਨੇ ਘੋਸ਼ਣਾ ਕੀਤੀ ਹੈ ਕਿ ਲੋਕ ਸ਼ੁੱਕਰਵਾਰ ਤੋਂ ਸਕਾਟਲੈਂਡ ਤੇ ਹੋਰਨਾਂ ਹਿੱਸਿਆਂ ਵਿੱਚ ਸੀਮਿਤ ਗਿਣਤੀ ਦੇ ਬਾਹਰਲੇ ਹੋਰ ਲੋਕਾਂ ਨਾਲ ਮੁਲਾਕਾਤ ਕਰਨ ਦੇ ਯੋਗ ਹੋਣਗੇ। ਇਸ ਦੇ ਇਲਾਵਾ 26 ਅਪ੍ਰੈਲ ਤੋਂ ਸਕਾਟਲੈਂਡ ਦੇ ਲੋਕ ਬ੍ਰਿਟੇਨ ਦੇ ਵਿੱਚ ਕਿਤੇ ਵੀ ਯਾਤਰਾ ਕਰ ਸਕਦੇ ਹਨ ਅਤੇ 26 ਅਪ੍ਰੈਲ ਤੋਂ ਪਹਿਲਾਂ ਉੱਤਰੀ ਆਇਰਲੈਂਡ ਦੀ ਯਾਤਰਾ ਬਾਰੇ ਸਰਕਾਰ ਦੁਆਰਾ ਸਮੀਖਿਆ ਕੀਤੀ ਜਾਵੇਗੀ। ਸਟਰਜਨ ਦੇ ਅਨੁਸਾਰ ਸ਼ੁੱਕਰਵਾਰ ਤੋਂ ਲੋਕ ਸਮਾਜਿਕ ਤਾਲਮੇਲ, ਮਨੋਰੰਜਨ ਜਾਂ ਕਸਰਤ ਦੇ ਉਦੇਸ਼ਾਂ ਦੇ ਲਈ ਆਪਣੇ ਸਥਾਨਕ ਖੇਤਰ ਨੂੰ ਛੱਡ ਸਕਣਗੇ ਅਤੇ ਇਕੱਠ ਦੇ ਨਿਯਮਾਂ ਵਿੱਚ ਵੀ ਢਿੱਲ ਦਿੱਤੀ ਜਾਵੇਗੀ ਜਿਸ ਵਿੱਚ 6 ਤੋਂ ਵੱਧ ਪਰਿਵਾਰਾਂ ਦੇ 6 ਬਾਲਗ ਬਾਹਰ ਮਿਲ ਸਕਦੇ ਨੇ। ਸਕਾਟਲੈਂਡ ਦੀ ਮੌਜੂਦਾ ਤਾਲਾਬੰਦੀ ਢਿੱਲ ਯੋਜਨਾ 26 ਅਪ੍ਰੈਲ ਨੂੰ ਦੁਕਾਨਾਂ, ਜਿਮ, ਲਾਇਬ੍ਰੇਰੀਜ਼ ਅਤੇ ਅਜਾਇਬ ਘਰ ਦੇ ਨਾਲ ਕੈਫੇ, ਰੈਸਟੋਰੈਂਟ ਅਤੇ ਬੀਅਰ ਬਾਰਜ਼ ਆਦਿ ਖੋਲ੍ਹਣ ਦੀ ਵੀ ਆਗਿਆ ਦੇਵੇਗੀ। We are now extremely confident that those parts of the country currently in level 4 will move to level 3 on the 26th of April. That's now less than 2 weeks away. That means, amongst other things, that on that date shops will fully reopen, pubs, cafes and restaurants will also be able to fully open outdoors on the 26th of April, and indeed they'll be able to open indoors on that day, albeit on a restricted basis. And it's worth noting, I think, that the restricted indoor opening of hospitality on the 26th will be actually 3 weeks ahead of any indoor opening of hospitality in England. So we've considered whether we can bring forward any changes that will particularly boost mental health and well-being. So we focus really on trying as far as possible to give families more opportunity to get together earlier than was planned. So in particular, we've looked at travel within Scotland to see friends and family, albeit outdoors. At the moment, we can't leave our own local authority areas except for an essential purpose, and that rule was due to remain in place until the 26th of April. But the data allows us to make a change to this earlier than that. So from Friday, that's Friday this week, the 16th of April, we will all be able to travel anywhere within Scotland for the purposes of outdoor socialising, recreation or informal exercise. And we are also able to relax the rules for meeting people outdoors again from Friday this week. At the moment, a maximum of 4 adults from 2 households are permitted to meet outdoors,
From Friday onwards, that will change to 6 adults from up to 6 households. So that's quite a significant relaxation of that outdoor meeting limit. ਅੰਤ ਵਿੱਚ ਬ੍ਰਿਟੇਨ ਵਿੱਚ ਰਾਸ਼ਟਰੀ ਸਿਹਤ ਸੇਵਾ ਨੇ 45 ਸਾਲ ਤੋਂ ਜ਼ਿਆਦਾ ਉਮਰ ਦੇ ਲੋਕਾਂ ਲਈ ਕੋਵਿਡ-19 ਟੀਕਾਕਰਨ ਪ੍ਰੋਗਰਾਮ ਵਿੱਚ ਵਾਧਾ ਕੀਤਾ। ਇਸ ਤੋਂ ਪਹਿਲਾਂ NHS ਨੇ ਘੋਸ਼ਣਾ ਕੀਤੀ ਕਿ 50 ਸਾਲ ਤੋਂ ਜ਼ਿਆਦਾ ਉਮਰ ਦੇ ਲੋਕਾਂ ਦਾ ਟੀਕਾਕਰਨ ਕਰਨ ਦਾ ਟੀਚਾ 15 ਅਪ੍ਰੈਲ ਦੀ ਆਖਰੀ ਤਾਰੀਖ ਤੋਂ ਪਹਿਲਾਂ ਹੀ ਪੂਰਾ ਕਰ ਲਿਆ ਗਿਆ। ਬ੍ਰਿਟੇਨ ਦੀ ਸਰਕਾਰ ਨੇ ਇਸ ਵੀਰਵਾਰ ਤੱਕ 50 ਸਾਲ ਤੋਂ ਜ਼ਿਆਦਾ ਉਮਰ ਦੇ ਲੋਕਾਂ, ਜੋਖਮ ਵਾਲੇ ਅਤੇ ਸਿਹਤ ਅਤੇ ਸਮਾਜ ਸੇਵੀਆਂ ਨੂੰ ਕੋਵਿਡ-19 ਟੀਕਾ ਦੇਣ ਦਾ ਟੀਚਾ ਨਿਰਧਾਰਿਤ ਕੀਤਾ ਸੀ। NHS ਨੇ ਇਸ ਦੀ ਪੁਸ਼ਟੀ ਕੀਤੀ ਹੈ ਕਿ ਹੁਣ ਤੱਕ ਪੂਰੇ ਬ੍ਰਿਟੇਨ ਦੇ ਵਿੱਚ ਲਗਭਗ 4 ਕਰੋੜ ਟੀਕੇ ਦੀਆਂ ਖੁਰਾਕਾਂ ਦਿੱਤੀਆਂ ਗਈਆਂ ਨੇ। ਬ੍ਰਿਟੇਨ ਦੇ ਪ੍ਰਧਾਨ ਮੰਤਰੀ ਬੋਰਿਸ ਜੌਨਸਨ ਨੇ ਇੱਕ ਹੋਰ ਬੇहद ਮਹੱਤਵਪੂਰਨ ਮੀਲ ਪੱਥਰ ਦਾ ਸਵਾਗਤ ਕੀਤਾ। ਉਹਨਾਂ ਕਿਹਾ ਕਿ ਹੁਣ ਮੁੱਖ ਜ਼ੋਰ ਦੂਜੀ ਖੁਰਾਕ ਦੇਣ ਦੇ ਨਾਲ-ਨਾਲ ਜੁਲਾਈ ਦੇ ਅੰਤ ਤੱਕ ਸਾਰੇ ਬਾਲਗਾਂ ਨੂੰ ਟੀਕਾ ਦੇਣ ਦਾ ਟੀਚਾ ਪੂਰਾ ਕਰਨ ਦਾ ਹੋਵੇਗਾ। ਉਹਨਾਂ ਕਿਹਾ ਕਿ 3.2 ਕਰੋੜ ਤੋਂ ਜ਼ਿਆਦਾ ਲੋਕਾਂ ਨੂੰ ਕੋਵਿਡ-19 ਦਾ ਟੀਕਾ ਲਗਾਇਆ ਗਿਆ। ਮੈਂ ਟੀਕਾਕਰਨ ਪ੍ਰੋਗਰਾਮ ਵਿੱਚ ਸ਼ਾਮਿਲ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦਾ ਜਿਨ੍ਹਾਂ ਨੇ ਪਹਿਲਾਂ ਹੀ ਕਈ ਹਜ਼ਾਰ ਲੋਕਾਂ ਦੀ ਜਾਨ ਬਚਾਈ ਹੈ। ਇਹ ਘੋਸ਼ਣਾ ਅਜਿਹੇ ਸਮੇਂ ਵਿੱਚ ਹੋਈ ਹੈ ਜਦੋਂ ਬ੍ਰਿਟੇਨ ਨੇ ਆਪਣੀ ਮੋਡਰਨਾ ਟੀਕੇ ਦੀ ਪਹਿਲੀ ਖੁਰਾਕ ਦੇਣੀ ਸ਼ੁਰੂ ਕੀਤੀ ਹੈ। ਇਹ ਬ੍ਰਿਟੇਨ ਵਿੱਚ ਸ਼ੁਰੂ ਕੀਤੇ ਜਾਣ ਵਾਲਾ ਤੀਜਾ ਟੀਕਾ ਹੈ। ਇਹ ਫਾਈਜ਼ਰ, ਆਕਸਫੋਰਡ, ਐਸਟਰਾਜੈਨੇਕਾ ਟੀਕਿਆਂ ਨਾਲ ਪੂਰੇ ਬ੍ਰਿਟੇਨ ਵਿੱਚ 21 ਸਥਾਨਾਂ ਤੇ ਉਪਲਬਧ ਹੋਵੇਗਾ।